ਖੰਨਾ ਥਾਣਾ ਸਦਰ ਦੇ ਵਿੱਚ ਇੱਕ ਅਨੋਖਾ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਕੁਝ ਬਰਾਤੀ ਆਪਣੀ ਰਿਪੋਰਟ ਦਰਜ ਕਰਵਾਉਣ ਦੇ ਲਈ ਥਾਣੇ ਪੁੱਜ ਗਏ। ਦੱਸ ਦਈਏ ਕਿ ਬਰਾਤੀਆਂ ਨੇ ਦੋਸ਼ ਲਾਇਆ ਕਿ ਲੜਕੀ ਪੱਖ ਦੇ ਵੱਲੋਂ ਬਰਾਤ ਦੇ ਨਾਲ ਮਾਰਕੁੱਟ ਕੀਤੀ ਗਈ ਹੈ। ਉੱਥੇ ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਖੰਨਾ ਦੀ ਪੁਲਿਸ ਜਾਂਚ ਵਿੱਚ ਜੁਟ ਗਈ ਹੈ ਤੇ ਕਾਰਵਾਈ ਕਰਨ ਦੀ ਗੱਲ ਕਰ ਰਹੀ ਹੈ। ਵੀਰੇ ਯਾਰ, ਅਸੀਂ ਬਰਾਤ ਲੈ ਕੇ ਆਏ ਸੀ, ਮੈਂ ਭਾਣਜੇ ਦਾ ਵਿਆਹ ਸੀ ਤੇ ਜਿਹੜਾ ਮੁੰਡਾ ਵਿਚੋਲਾ ਸੀ ਆਸ਼ੀਸ਼, ਉਹ ਬੰਦਾ ਨਸ਼ਈ ਆ ਤੇ ਉਹਦੇ ਬੰਦੇ ਆਪਣੇ ਬੁਲਾਏ ਹੋਏ ਸੀ ਬਾਹਰ ਤੋਂ ਗੁੰਡੇ, ਉਹਨਾਂ ਨੇ ਸਾਡੇ ਨਾਲ ਬਦਤਮੀਜ਼ੀ ਕਰੀ ਆ ਬਹੁਤ ਜ਼ਿਆਦਾ ਅਤੇ ਸਾਡੇ ਕੱਲ੍ਹ ਅਸੀਂ ਉਹਨਾਂ ਨਾਲ ਲੜਾਈ ਕਰਨੀ ਨਹੀਂ ਚਾਹੁੰਦੇ ਹੈਗੇ। ਕੁੜੀ ਵਾਲੇ ਵੀ ਬੰਦੇ ਗਰੀਬ ਆ, ਅਸੀਂ ਵੀ ਗਰੀਬ ਤੇ, ਅਤੇ ਉਹਨਾਂ ਨੇ ਬਾਅਦ ਦੇ ਵਿੱਚ ਸਾਡੇ ਨਾਲ ਜਾਣੀ ਕਿ ਕੁੱਟਮਾਰ ਕੀਤੀ ਆ। ਅਸੀਂ ਕੁੜੀ ਵਿਦਾ ਕਰਾਉਣ ਦੇ ਲਈ ਖੜੇ ਸੀਗੇ ਜੀ ਪਿੰਡ ਵਾਲੇ ਦੇ ਕੋਲ, ਸਾਡੇ ਸਾਰਾ ਪਿੰਡ ਪਹਿਲਾਂ ਮਤਲਬ ਸਵੇਰੇ ਜਦੋਂ ਅਸੀਂ ਗਏ ਹਾਂ ਬਰਾਤ ਲੈ ਕੇ। ਕਿਹੜੇ ਪਿੰਡ ਦੀ ਗੱਲ ਆ ਜੀ ਇਹ? ਇਹ ਪਿੰਡ ਨਵੇਂ ਪਿੰਡ ਰਾਜ, ਠੀਕ ਹੈ। ਬਰਾਤ ਲੈ ਕੇ ਸਵੇਰੇ ਗਏ ਹਾਂ, ਸਵੇਰ ਤੋਂ ਖੜੇ ਖੁੰਦੇ ਵੀ ਤੁਸੀਂ 11:30 ਵਜੇ ਕਿਉਂ ਆਏ ਹੋ? ਅਸੀਂ ਕਿਹਾ ਵੀ ਚਲੋ ਅੱਧਾ ਪੌਣਾ ਘੰਟਾ ਬਰਾਤ ਲੇਟ ਹੋਏ ਜਾਂਦੀ ਹੈ ਜੀ ਸਵੇਰੇ। ਫਿਰ ਉਹਦੇ ਬਾਅਦ ਅਸੀਂ ਕੁੜੀ ਦੇ ਪੋਜ ਕਰਾਉਣ ਲੱਗ ਗਏ। ਪੋਜ ਕਰਾਉਣ ਤੋਂ ਬਾਅਦ ਕਹਿੰਦੇ ਤੁਸੀਂ ਨਵਾਂ ਸਿਸਟਮ 'ਚ ਲਿਆ ਵੀ ਪੋਜ ਤੁਸੀਂ ਕਰਾ ਨਹੀਂ ਸਕਦੇ। ਉਸ ਟਾਈਮ ਜਿਹੜਾ ਮੁੰਡਾ ਸਾਡਾ ਮੁੰਡੇ ਦਾ ਮਾਮਾ ਸੀਗਾ, ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ ਚਲੋ ਅਸੀਂ ਬਰਦਾਸ਼ਤ ਕਰੀ ਕਿ ਵੀ ਚਲੋ ਕੋਈ ਨਹੀਂ, ਅਸੀਂ ਕੁਛ ਨਹੀਂ ਕਹਿਣਾ ਜੀ ਕਿਸੇ ਨੂੰ, ਚੁੱਪ ਕਰੇ ਖੜੇ ਰਹੇ ਸੋਣੇ ਹੀਗੇ। ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀਰੇ ਇੱਕਣਾ ਬੋਲਦੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਾਈ ਆ, ਭੂਆ ਜੀ ਦਾ ਮੁੰਡਾ। ਉਹਦੇ ਬਾਅਦ ਅਸੀਂ ਚਲੇ ਗਏ ਜੀ, ਰੋਟੀ ਖਾਣ ਲੱਗ ਗਏ, ਸਾਰੀ ਬਰਾਤ ਸ਼ਗਨ ਪੈਣ ਲੱਗ ਗਿਆ। ਸ਼ਗਨ ਪੈਣ ਤੋਂ ਬਾਅਦ ਅਸੀਂ ਨੱਚਣ ਟੱਪਣ ਲੱਗ ਗਏ। ਉਹਦੇ ਬਾਅਦ ਕੁੜੀ ਬਰਾਤ, ਕਿਹਾ ਮੁੰਡੇ ਨੂੰ, ਮੈਂ ਆਪਣੇ ਭਾਈ ਨੂੰ ਕਿਹਾ ਵੀ ਗੱਡੀ ਲਿਆ, ਆਪਾਂ ਕੁੜੀ ਬਰਾਤ ਕਰਕੇ ਲੈ ਚੱਲੀਏ। ਅਸੀਂ ਇੰਨੀ ਗੱਲ ਕਹੀ ਨਹੀਂ ਜੀ, ਮੁੰਡਾ ਗੱਡੀ ਲੈਣ ਚੱਲੀ ਗਿਆ। ਗੱਡੀ ਲੈਣ ਗਏ ਉਹਨੂੰ ਫੇਰ ਭੈਣ ਦੀ ਗੱਲ ਕਰਤੀ ਉਹਨੇ, ਵਿਚੋਲਿਆਂ ਬਣਿਆ ਮੁੰਡਾ ਕੁੜੀ ਵਾਲਿਆਂ ਦੇ ਗਵਾਂਢੀ ਪਰਿਵਾਰ ਨੇ ਗੱਡੀ। ਉਸ ਤੋਂ ਬਾਅਦ ਸਾਨੂੰ ਨਹੀਂ ਕੁਛ ਨਹੀਂ ਪਤਾ ਜੀ ਕਿੱਥੋਂ ਇੱਟਾਂ ਸਾਡੇ ਪੈ ਰਹੀਆਂ ਨੇ, ਕਿੱਥੋਂ ਲੱਕੜਾ ਰਹੇ, ਸਾਡੇ ਸਿਰ ਪਾੜੇ ਪੈ ਨੇ ਮੁੰਡਿਆਂ ਦੇ, ਟਾਂਕੇ ਲੱਗੇ ਨੇ। ਉਸ ਤੋਂ ਬਾਅਦ ਸਾਰਿਆਂ ਦੇ ਕੜੇ ਦੇਖੋ ਨਿਸ਼ਾਨ ਬਣੇ ਨੇ, ਇਕੱਲੇ ਗੁੱਝਾਂ ਸੱਟਾਂ ਮਾਰੀਆਂ ਨੇ। ਜ਼ਖਮੀ ਹੋਏ ਨੇ ਘੱਟੋ ਘੱਟ 8 ਤੋਂ 10 ਬੰਦੇ, ਕਿਸੇ ਕੁੜੀ ਦੇ ਮਾਂ ਬਾਪ ਨੇ ਜੀ, ਕਿਸੇ ਭੈਣ ਭਰਾ ਨੇ ਸਾਡੇ 'ਤੇ ਕੋਈ ਹਮਲਾ ਨਹੀਂ ਕੀਤਾ। ਸਾਡੋਂ ਵਿਚੋਲੇ ਨੇ ਅਤੇ ਉਹਨਾਂ ਦੇ ਬੁਲਾਏ ਹੋਏ ਬੰਦਿਆਂ ਨੇ ਅਤੇ ਗਵਾਂਢੀਆਂ ਨੇ ਸਾਡੇ 'ਤੇ ਹਮਲਾ ਕੀਤਾ। ਦੂਜੇ ਪਾਸੇ ਥਾਣਾ ਸਦਰ ਖੰਨਾ ਦੇ SHO ਅਨਵਰ ਅਲੀ ਨੇ ਦੱਸਿਆ ਕਿ ਉਹਨਾਂ ਦੇ ਕੋਲ ਸ਼ਿਕਾਇਤ ਆਈ ਹੈ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇੱਕ ਆਪਣੇ ਬਰਾਤ ਆਈ ਸੀ ਬਸੀ ਪਠਾਣਾ ਤੋਂ, ਜਿਹੜੀ ਉਹਨਾਂ ਨੇ ਕੰਪਲੇਂਟ ਕਰੀ ਹੈ ਅਤੇ ਅਸੀਂ ਹੁਣ ਉਹਦਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਆਪਣੇ ਕਾਰਵਾਈ ਹੋਊਗੀ ਉਹ ਕਰਾਂਗੇ। ਕਿੰਨੇ ਬੰਦਿਆਂ ਨੇ ਨਾਮ ਦਿੱਤੇ ਨੇ ਉਹਨਾਂ ਨੇ? 13-14 ਬੰਦਿਆਂ ਨੇ ਦਿੱਤੇ ਨੇ। ਕਿਸੇ ਗੱਲ ਨੂੰ ਲੈ ਕੇ ਝਗੜਾ ਦੱਸਿਆ ਜੀ ਇਹਨਾਂ ਨੇ? ਉਹ ਇਹ ਕਹਿ ਰਹੇ ਨੇ, ਕਹਿੰਦੇ ਵੀ ਅੱਧਾ ਘੰਟਾ ਵੀ ਲੇਟ ਕਿਉਂ ਆਏ ਹੋ, ਇਸ ਕਰਕੇ ਇਹਨਾਂ ਨੇ ਇਹਨਾਂ ਦਾ ਆਪਸ ਵਿੱਚ ਝਗੜਾ। ਤਾਂ ਕੀ ਕਾਰਵਾਈ ਹੋ ਗਈ ਜੇ ਕੋਈ ਸਾਹਮਣੇ ਆਉਂਦੀ ਕੋਈ ਗੱਲ? ਕਾਰਵਾਈ ਦੇਖਦੇ ਹਾਂ, ਲੜਾਈ ਦਾ ਪਰਚਾ ਦੇਵਾਂਗੇ ਝਗੜੇ ਦਾ। ਖੰਨਾ ਤੋਂ ਸੰਜੇ ਸੈਣੀ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV NRI।